ਰਾਜਾ ਵੜਿੰਗ ਜੀ ਉੱਥੇ ਗੱਲ ਕਰਨ ਲੱਗੇ, ਦਬੇ ਕੁਚਲਿਆਂ ਦੀ ਗੱਲ ਕਰਨੀ ਹੈ ਜੀ, ਗਰੀਬਾਂ ਦੀ ਗੱਲ ਕਰਨੀ ਹੈ, ਦਲਿਤਾਂ ਦੀ ਗੱਲ ਕਰਨੀ ਹੈ, ਤੇ ਕੱਲ ਕਿਹਦੀ ਗੱਲ ਹੋ ਰਹੀ ਸੀ ਜੀ? गिरफ्तारी हो सकती है, जे चंगे काम करोगे ताई बचोगे ना। पता नहीं किदां दी अपोजिशन आई है कि किसे मुद्दे ते गल कर ली तैयार नहीं। या ते उन्हां नूं देश आए ने, इन्हां दे देश ते पंजा मिंटा सत्ता मिंटा दिल्लियों भी आ जाए। अक्खां च अक्ख पा के गल नहीं होनी, इसे करके बहस कर तो डिबेट करन तो हर गल तो भजदे आ। केजरीवाल ते राघव चड्ढा करता है, उतों डिटेट आया, उस तो बाद तड़फे नूं। अज भी जिहड़ा सैशन लोकां लई बुलाया जांदा है, लोकां दे मसले हल कर लई बुलाया जांदा है, अज भी इस पवित्र सदन का जिहड़ा समां सी उहनूं बर्बाद करन लई ओपोजिशन ने कोई कसर नहीं छड्डी। पिछले पांच साल असीं भी ओपोजिशन च रहे हां, चलो ठीक है तुसीं प्रोटेस्ट करना, तुसीं वॉकआउट करना किसी मुद्दे नूं लैके, सिंबॉलिक हुंदा है, असीं करदे रहे हां। असीं कई बारी तुसीं देखिया होना जदों कि असीं वॉकआउट भी करदे सी ना, कोई इंपॉर्टेंट बिल हुंदा, कोई कॉल टेंशन हुंदी, तां साडे मैंबर जिन्हां ने तैयारी कीती हुंदी, सानूं इह हुंदा सी वी यार कोई लोकां दी गल, कोई लोकां दा बिल आ रहा, लोकां दी गल कोई अंदर रखणी रह ना जावे। तुसीं देखिया होना वी असीं आपदे दो तीन मैंबर अंदर छड के वी तुसीं गल रख लिओ, असीं वॉकआउट जिहड़ा कर जांदे आ। तो पर पता नहीं किदां दी अपोजिशन आई है कि किसी मुद्दे ते गल कर ली तैयार नहीं। असल च कारण जिहड़ा वो यही है, क्योंकि पिछले जदों 2017 की सरकार बनी सी कैप्टन अमरिंदर सिंह दी, पहले 5-7 महीनों च ही इन्ने मुद्दे आ गए सी, कोई मंत्री आपदे कुक दे नां ते खड लै गया सी, कोई ऐसी स्कॉलरशिप का घपला कर गया सी, कोई रेत माफिया चला रहा सी, कोई MLA शराब माफिया चला रहा सी। इसे करके साढ़े कोले उदों किन्ने मुद्दे होंदे सी, इसे करके असीं डिमांड करदे सी भाई सैशन लंबा चलाओ, असीं लोकां दे मुद्दिआं ते गल करनी है। ते उदों सैशन लंबा चलाउंदे नहीं सी, भजदे सी, इको दिनां च सैशन खत्म कर दिंदे सी। ते असीं अज 4 दिन दा जिहड़ा सैशन बुलाया, क्योंकि इहनां नूं पता है वी 5-7 महीनां च सरकार ने इन्ने काम करते, चलो मैं नहीं कहिंदा वी सारे करते, हजे वी बड़े काम होणगे, उह सानूं दसदे नहीं भाई आह काम करन वाले रहिंदे आ, इन्हां दे हलकिआं दे मुद्दे होणगे, पिंडां दे मुद्दे होणगे, किहड़ा सारे काम हो गए सानूं दसण, जिहड़े बिल आ रहे, एक्ट आ रहे, उहनां च पार्टीसिपेट करन। असल च गल इही है कि काणे ने, इहनां नूं पता है वी 5 साल असीं लुट्ट सुट कीती है, उहदे सरकार सुधार कर रही है, काम कर रही है, साडे तों जिवें धारीवाल साहब ने कहा वी ना पंजाब दे माणयोग मुख मंत्री नाल, ना सरकार नाल, मंत्रियां नाल अक्खां च अक्ख पा के गल नहीं होणी, इसे करके बहस करन तों, डिबेट करन तों हर गल तो भजदे आ। जो समा कल बर्बाद किया गया इस पवित्र सदन का, उस तरह अज तुसीं सारयां ने देखिआ कि पवित्र सदन का जिहड़ा समा हैगा, जदों लोकां दे मुद्दे चकने सी, उह समा जिहड़ा अज वी जिहड़ा बर्बाद है, उह किया गया। देखो अज एक विजिलेंस सैल ते जिहड़ा बिल उह पास होया गा, सोध कीती गई है, एक एक्साइज का सीगा, एक धारीवाल साहब के महकमे का सी, पर किसे ते ना उन्हां ने डिस्कशन कीती ते ना ही करन दित्ती, उत्थे जिहड़ा रौला विचाले खड़े है ਜਿਹੜਾ ਉਹ ਪਾਈ ਗਏ। ਦੇਖੋ ਮਿਡ ਡੇ ਮੀਲ ਮੇਰੇ ਕੋਲ ਨਹੀਂ, ਜਿਹੜੇ ਸੰਬੰਧਿਤ ਮੰਤਰੀ ਨੇ, ਹਾਂਜੀ ਉਹ ਵੀ ਦੇਖੋ ਜਿਹੜੇ ਮੇਰੀ ਗੱਲ ਸੁਣੋ, ਅਸੀਂ ਅੱਜ ਇੱਕ ਮਿੰਟ, ਅੱਜ ਰਾਜਾ ਵੜਿੰਗ ਜੀ ਉੱਥੇ ਗੱਲ ਕਰਨ ਲੱਗ ਗਏ, ਦਬੇ ਕੁਚਲਿਆਂ ਦੀ ਗੱਲ ਕਰਨੀ ਹੈ ਜੀ, ਗਰੀਬਾਂ ਦੀ ਗੱਲ ਕਰਨੀ ਹੈ, ਦਲਿਤਾਂ ਦੀ ਗੱਲ ਕਰਨੀ ਹੈ, ਤੇ ਕੱਲ ਕਿਹਦੀ ਗੱਲ ਹੋ ਰਹੀ ਸੀ ਜੀ? ਕੱਲ ਜਦੋਂ ਦਲਿਤ ਬੱਚਿਆਂ ਦੇ ਵਜ਼ੀਫੇ ਦੀ ਗੱਲ ਕਰ ਰਹੇ ਸੀ, ਦਲਿਤ ਬੱਚਿਆਂ ਦੇ ਸਰਟੀਫਿਕੇਟ ਹੀ ਮਿਲ ਰਹੇ ਉਹਦੀ ਗੱਲ ਕਰ ਰਹੀ ਸੀ, ਤੇ ਉਦੋਂ ਤੁਸੀਂ ਘੱਗਰੀਆਂ ਪਾ ਕੇ ਅੰਦਰ ਕਿੱਦਾਂ ਪਾ ਰਹੇ ਸੀ? ਉਦੋਂ ਕਰ ਲੈਂਦੇ ਪਾਰਟੀਸਪੇਟ? ਉਦੋਂ ਤੁਹਾਨੂੰ ਦਬੇ ਕੁਚਲੇ ਯਾਦ ਨਹੀਂ ਆਏ? ਕੇਵਲ ਤੇ ਕੇਵਲ ਦਬੇ ਕੁਚਲੇ, ਦਲਿਤ ਸ਼ਬਦ ਕੇਵਲ ਤੇ ਕੇਵਲ ਜਦੋਂ ਭਾਸ਼ਣ ਦੇਣਾ ਹੁੰਦਾ, ਜਦੋਂ ਲੋਕਾਂ ਨੂੰ ਗੁੰਮਰਾਹ ਕਰਨਾ ਹੁੰਦਾ, ਉਦੋਂ ਇਹਨਾਂ ਨੂੰ ਯਾਦ ਆਉਂਦਾ, ਪਰ ਉਹਨਾਂ ਲੋਕਾਂ ਨਾਲ ਕੋਈ ਹਮਦਰਦੀ ਨਹੀਂ, ਕੋਈ ਉਹਨਾਂ ਬੱਚੇ ਜਿਨ੍ਹਾਂ ਦੇ ਯਾਰ ਲੱਖਾਂ ਬੱਚਿਆਂ ਦੇ, ਇਹਨਾਂ ਦੇ ਚੋਰ ਮੰਤਰੀ ਕਰਕੇ, ਸਾਊ ਸਿੰਘ ਧਰਮਸੋਤ ਕਰਕੇ ਭੁੱਖ ਤਬਾਹ ਹੋ ਗਏ, ਉਹਨਾਂ ਨਾਲ ਕੋਈ ਹਮਦਰਦੀ ਨਹੀਂ, ਇਸੇ ਕਰਕੇ ਤਾਂ ਕੱਲ੍ਹ ਨਹੀਂ ਪਾਰਟੀਸਪੇਟ ਕੀਤਾ। ਇਹ ਤਾਂ ਉਹ ਮੰਤਰੀ ਨੂੰ ਜਦੋਂ ਗ੍ਰਿਫਤਾਰ ਕੀਤਾ, ਉਹਦੇ ਹੱਕ 'ਚ ਜਾ ਕੇ ਧਰਨੇ 'ਤੇ ਬੈਠ ਗਏ ਸੀ, ਇਹ ਕਿਹੜੇ ਮੂੰਹ ਨਾਲ ਕੱਲ੍ਹ ਐਸੀ ਬੱਚਿਆਂ ਦੀ ਵਜ਼ੀਫੇ 'ਤੇ ਜਿਹੜਾ ਇਹ ਗੱਲ ਕਰਦੇ? ਕਿਉਂਕਿ ਸਾਰਾ ਕੁਛ ਮਿਲੀ ਭੁਗਤ ਨਾਲ ਪਹਿਲਾਂ ਚੱਲਦਾ ਰਿਹਾ, ਉਹੀ ਕੁਛ ਹੁਣ ਕਰ ਰਿਹਾ, ਕਿਹੜਾ ਇੱਥੋਂ ਦੇ ਉੱਪਰ ਲਈ ਵੀ ਸਾਰੀ ਇਹਨਾਂ ਦੀ, ਉਹ ਕਹਿੰਦਾ ਜਿਹੋ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ
ਉੱਪਰ ਵਾਲੇ ਵੀ ਇਹਨਾਂ ਦਾ ਗਾਂਧੀ ਪਰਵਾਹ ਹੋ ਜਾ ਭ੍ਰਿਸ਼ਟਾ ਹੋ ਜਾਏ ਆ। ਦੇਖੋ ਬੀਜੇਪੀ ਜਿਹੜੀ ਆ ਅੱਜ ਘਬਰਾਈ ਹੋਈ ਹੈ, ਪੰਜਾਬੀ ਵੱਲ ਨੂੰ ਵੀ ਦੇਖ ਲਈ, ਇਹਨਾਂ ਨੇ ਵੀ ਸਾਰਿਆਂ ਨੇ ਚਲਾਉਣਾ ਹੈ। ਬੀਜੇਪੀ ਜਿਹੜੀ ਹੈ ਅੱਜ ਘਬਰਾਈ ਹੋਈ ਹੈ। ਪੰਜਾਬ 'ਚ ਜਿੱਤ ਤੋਂ ਬਾਅਦ ਜਿਸ ਤਰ੍ਹਾਂ ਗੁਜਰਾਤ 'ਚ ਅਤੇ ਹਿਮਾਚਲ 'ਚ ਆਮ ਆਦਮੀ ਪਾਰਟੀ ਦੀ ਚੜ੍ਹਤ ਹੋ ਰਹੀ ਹੈ, ਲੋਕਪ੍ਰਿਯਤਾ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੀ ਵੱਧ ਰਹੀ ਹੈ, ਉਹਦੇ ਤੋਂ ਬਾਅਦ ਲਗਾਤਾਰ ਮਨੀਸ਼ ਸਿਸੋਦੀਆ ਜੀ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਉਹ ਮੰਤਰੀ, ਉਹ ਸ਼ਿਕਸ਼ਾ ਮੰਤਰੀ ਜਿਹਨੇ ਅੱਜ ਸ਼ਿਕਸ਼ਾ ਇਲੈਕਸ਼ਨ ਦੇ ਵਿੱਚ ਮੁੱਦਾ ਬਣਾਇਆ, ਤੁਸੀਂ ਦੇਖੋ ਵੀ ਜਿਹੜੇ ਸੂਬੇ 'ਚ ਆਮ ਆਦਮੀ ਪਾਰਟੀ ਨਹੀਂ ਵੀ ਇਲੈਕਸ਼ਨ ਲੜਦੀ, ਉੱਥੇ ਵੀ ਅੱਜ ਮਜਬੂਰੀ ਬਣ ਗਈ ਸਾਰੀਆਂ ਸਿਆਸੀ ਪਾਰਟੀਆਂ ਦੀ ਕਿ ਉਹ ਸ਼ਿਕਸ਼ਾ ਤੇ ਐਜੂਕੇਸ਼ਨ ਦੀ ਗੱਲ ਕਰਨ ਲੱਗੇ। ਜੋ ਗੱਲ ਕਰਨ ਲੱਗੇ ਆ ਤਾਂ ਮਨੀਸ਼ ਸਿਸੋਦੀਆ ਕਰਕੇ ਕਰਨ ਲੱਗੇ ਆ, ਜਿਹੜੀ ਸਾਰੀ ਦੁਨੀਆ ਜਾਣਦੀ ਹੈ, ਤੇ ਉਹਨਾਂ ਦੇ ਪਿੱਛੇ ਪੈ ਗਏ। ਉਸ ਤੋਂ ਬਾਅਦ ਵਿਜੇ ਨਾਇਰ, ਉਹਦਾ ਵਿਚਾਰ ਦਾ ਕੀ ਕਸੂਰ ਹੈ, ਉਹਨੂੰ ਗ੍ਰਿਫਤਾਰ ਕਰ ਲਿਆ। ਸਤਿੰਦਰ ਜੈਨ ਜਿਨ੍ਹਾਂ ਨੇ ਹੈਲਥ 'ਚ ਇੰਨਾ ਕੰਮ ਕੀਤਾ ਉਹਨੂੰ, ਹੁਣ ਰਾਘਵ ਚੱਡਾ ਜੀ ਨੂੰ ਵੀ ਇਸੇ ਕਰਕੇ ਜਿਹੜਾ ਅਰਵਿੰਦ ਜੀ ਨੇ ਕਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਰਾਘਵ ਜੀ ਦਾ ਬਹੁਤ ਵੱਡਾ ਯੋਗਦਾਨ ਸੀ ਸਰਕਾਰ ਬਣਾਉਣ ਦੇ ਵਿੱਚ। ਹੁਣ ਉਹਨਾਂ ਨੂੰ ਗੁਜਰਾਤ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਇਸੇ ਕਰਕੇ ਕਿਉਂਕਿ ਜਿਹੜੇ ਟੈਲੈਂਟਡ ਬੰਦੇ ਆ ਵੀ ਕਾਬਲੀਅਤ ਹੈ ਵੀ ਇੱਥੇ ਆ ਕੇ ਗੁਜਰਾਤ 'ਚ ਬਹੁਤ ਇਫੈਕਟ ਪਊਗਾ ਉਹਨਾਂ ਦੇ ਨਾਲ, ਇਸੇ ਕਰਕੇ ਬੀਜੇਪੀ ਘਬਰਾਈ ਹੋਈ। ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ, CBI ਨੂੰ, ED ਨੂੰ ਹਥਿਆਰ ਬਣਾ ਕੇ ਆਮ ਆਦਮੀ ਪਾਰਟੀ ਨੂੰ ਦਬਾਉਣ ਲਈ ਵਰਤ ਰਹੀ ਹੈ, ਪਰ ਜਿਹਨੂੰ ਮਰਜ਼ੀ ਗ੍ਰਿਫਤਾਰ ਕਰ ਲੈਣ, ਕੁਛ ਕਰ ਲੈਣ। ਇਹ ਲੜਾਈ ਜਿਹੜੀ ਹੈ ਪੰਜਾਬ 'ਚ ਵੀ ਪੰਜਾਬ ਦੇ ਲੋਕਾਂ ਨੇ ਲੜੀ ਹੈ, ਗੁਜਰਾਤ 'ਚ ਵੀ ਗੁਜਰਾਤ ਅਤੇ ਹਿਮਾਚਲ 'ਚ ਹਿਮਾਚਲ ਦੇ ਲੋਕਾਂ ਨੇ ਲੜਨੀ ਹੈ। ਮੇਰੇ ਤੇ ਇਲਜ਼ਾਮ ਕਿਹੜੀ ਗੱਲ ਦਾ ਲਾ, ਫੌਜਾ ਸਿੰਘ ਸਿਰਾ ਨਹੀਂ, ਇਹ ਹੁਣ ਕਰਪਸ਼ਨ ਇਸ਼ੂ ਹੈ ਨਹੀਂ ਆਪਦਾ। ਮੈਂ ਇਹ ਪੁੱਛਣਾ ਚਾਹੁੰਦਾ, ਆਪਦੇ ਏਜੰਡੇ 'ਤੇ ਹੁਣ ਕਰਪਸ਼ਨ ਇਸ਼ੂ ਹੈ ਨਹੀਂ? 70 ਲੱਖ ਰੁਪਈਆ ਸਾਡੇ ਕਾਰਨ ਜ਼ਾਇਆ ਹੋਇਆ ਕਿ ਤੁਹਾਡੇ ਚੀਫ ਮਿਨਿਸਟਰ ਨੇ ਜ਼ਾਇਆ ਕੀਤਾ? ਚੀਫ ਮਿਨਿਸਟਰ ਨੇ ਇੱਥੇ ਸਟੇਟਮੈਂਟ ਦੇਣੀ ਚਾਹੀਦੀ ਸੀ, ਉਹਨੂੰ ਕਹਿਣਾ ਚਾਹੀਦਾ ਸੀ ਕਿ ਜਿਸ ਤਰ੍ਹਾਂ ਮੈਂ ਵਿਜੇ ਸਿੰਗਲਾ, ਉਹਦੇ ਕੋਲ ਤਾਂ ਇਕੱਲਾ ਆਡੀਓ ਇਕੱਲਾ ਉਹਦੇ ਕੋਲ ਹੀ ਹੈ। ਇਹ ਮੈਂ ਪੁੱਛਣਾ ਚਾਹੁੰਦਾ, ਇਹਨੂੰ ਕੋਈ ਡੀਪ ਫਰੀਜ਼ਰ 'ਚ ਰੱਖਿਆ ਨੇ? ਪਹਿਲੇ ਸੁੱਚਾ ਸਿੰਘ ਛੋਟੇਪੁਰ ਦਾ ਵੀ ਆਡੀਓ ਕਹਿੰਦੇ ਸੀ ਆਪ ਵਾਲੇ, ਉਹ ਵੀ ਜਨਤਕ ਨਹੀਂ ਹੋਇਆ, ਉਹਦੇ ਉਹਨੂੰ ਵੀ ਕੁਰਬਾਨ ਕਰ ਦਿੱਤਾ ਇਹਨਾਂ ਨੇ, ਫਿਰ ਵਿਜੇ ਸਿੰਗਲਾ ਨਾ ਕੀਤੀ, ਇਹਦਾ ਤਾਂ ਜਨਤਕ ਵੀਡੀਓ ਹੈ। ਹੁਣ ਇਹ ਭੱਜਣਾ ਚਾਹੁੰਦੇ, ਮੈਂ ਕੱਲ੍ਹ ਇਹਨਾਂ ਦੇ ਇੱਕ ਮਿਨਿਸਟਰ ਦੀ ਵੀਡੀਓ ਵੇਖੀ ਹੈ ਤੁਹਾਡੇ ਇੱਕ TV ਚੈਨਲ ਦੇ ਨਾਲ, ਇਹਨਾਂ ਦਾ ਕੈਬਨਿਟ ਮਿਨਿਸਟਰ ਹੈ, ਉਹ ਕਹਿੰਦਾ ਕਿ ਜੇ ਇਹੋ ਜਿਹੇ ਕਰੀਏ ਤਾਂ ਰੋਜ਼ 50 ਜਾਂਦੇ, ਕਿਹਨੂੰ ਕੱਢਾਂਗੇ? ਕੱਲ੍ਹ ਇਹਨਾਂ ਦਾ ਕੈਬਨਿਟ ਮਿਨਿਸਟਰ ਹੈ, ਤੁਹਾਡੇ ਹੀ ਇੱਕ ਸਾਥੀ ਨੇ ਉਹਨੂੰ ਸਵਾਲ ਪੁੱਛਿਆ ਕਿ ਆਡੀਓ, ਤਾਂ ਉਹ ਆਪ ਐਕਸੈਪਟ ਕਰ ਗਿਆ, ਉਹਦੇ PA ਨੇ ਜਨਤਕ ਕੀਤੀ ਹੈ, ਉਹ ਕਹਿੰਦਾ ਜੀ ਇਹੋ ਜਿਹੀਆਂ ਤਾਂ ਰੋਜ਼ 50 ਆ ਜਾਂਦੀਆਂ, ਤਾਂ ਦੱਸੋ ਕਿਹਨੂੰ ਕੈਬਨਿਟ 'ਚੋਂ ਬਾਹਰ ਕੱਢਾਂਗੇ? ਵੈਰੀ ਅਨਫੋਰਚੁਨੇਟ, ਮੋਸਟ ਅਨਪ੍ਰੋਫੈਸ਼ਨਲ। ਮੈਂ ਸਮਝਣਾ ਕਿ ਸਪੀਕਰ ਦੀ ਕੁਰਸੀ ਜਿਹੜੀ ਹੈ, ਜਦੋਂ ਬੰਦਾ ਸਪੀਕਰ ਬਣਦਾ ਉਹ ਪਾਰਟੀਜ਼ਨ ਰੋਲ ਨਹੀਂ ਕਰ ਸਕਦਾ। ਹੀ ਬਿਕਮਸ ਅ ਪਰਸਨ ਹੂ ਬਿਲੋਂਗਸ ਟੂ ਨੋ ਪਾਰਟੀ, ਹੀ ਇਜ਼ ਲਾਈਕ ਅੰਪਾਇਰ ਔਰ ਰੈਫਰੀ। ਬਹੁਤ ਅਨਫੋਰਚੁਨੇਟ ਹੈ ਕਿ ਸੰਧਵਾ ਸਾਹਿਬ ਦੇ ਵਿੱਚੋਂ, ਉਹ ਵੀ ਮੈਂ ਤੁਹਾਨੂੰ ਦੱਸਾਂ, ਥੱਲੋਂ ਸਲਿੱਪ ਗਈ ਹੈ, ਮੈਂ ਜਾਂਦੀ ਵੇਖੀ ਹੈ ਸਲਿੱਪ, ਉਹ ਕਿੰਨੇ ਲਿਖੀ ਮੈਨੂੰ ਨਹੀਂ ਪਤਾ, ਜਿਹੜੇ ਬਾਅਦ 'ਚ ਬਹੁਤ ਤੜਫੇ ਨੇ ਕੁਰਸੀ, ਉਹ ਸਲਿੱਪ ਤੋਂ ਬਾਅਦ ਤੜਫੇ। ਜਾਂ ਤਾਂ ਉਹਨਾਂ ਨੂੰ ਉਦੇਸ਼ ਆਏ ਨੇ, ਇਹਨਾਂ ਦੇ ਦੇਸ਼ 'ਚ 5-7 ਮਿੰਟਾਂ ਦਿੱਲੀਓਂ ਵੀ ਆ ਜਾਂਦੇ, ਮੋਬਾਈਲ ਦੇ ਜ਼ਰੀਏ ਉਦੇਸ਼ ਆਇਆ ਹੋਣਾ ਕਿ ਉੱਥੇ ਪਰਚੀ ਘੱਲੋ ਅਤੇ ਉਹਨਾਂ ਨੂੰ ਕਹੋ ਕਿ ਆਹ ਚੀਜ਼ਾਂ ਸਾਰੀਆਂ ਕਹਿਣ। ਮੈਂ ਸਮਝਦਾ ਕਿ ਜਿਹੜਾ ਡਿਕਟੇਟ ਸਿੱਧਾ ਜਿਹੜਾ ਕੇਜਰੀਵਾਲ ਅਤੇ ਰਾਘਵ ਚੱਡਾ ਕਰਦਾ, ਉੱਥੋਂ ਡਿਕਟੇਟ ਆਇਆ, ਅਤੇ ਉਸ ਤੋਂ ਬਾਅਦ ਤੜਫੇ ਨੇ, ਉਹਨਾਂ ਨੇ ਆਪਣੀ ਸੀਟ ਵੀ, ਉਹਨਾਂ ਨੇ ਆਪਣੀ ਸਪੀਕਰ ਦੀ ਕੁਰਸੀ ਵੀ ਸੇਫ ਗਾਰਡ ਕਰਕੇ ਰੱਖਣ। ਅਨਫੋਰਚੁਨੇਟ ਅਤੇ ਗ੍ਰਿਫਤਾਰੀ ਹੋ ਸਕਦੀ ਹੈ, ਅਤੇ ਜੇ ਚੰਗੇ ਕੰਮ ਕਰੋਗੇ ਤਾਂ ਹੀ ਬਚੋਗੇ ਨਾ। ਜਦੋਂ ਵੇਖੋ ਇਹਦਾ ਨਾਇਰ ਫੜ ਲਿਆ ਦਿੱਲੀ, ਉਸ ਤੋਂ ਬਾਅਦ ਇੱਕ ਵੱਡਾ ਠੇਕੇਦਾਰ ਉੱਥੇ ਹੋਰ ਸੀ, ਉਹ ਫੜ ਲਿਆ, ਅਤੇ ਪੰਜਾਬ ਦੀ ਤਾਂ ਸਾਰੀ ਐਕਸਾਈਜ਼ ਪੋਲਿਸੀ ਜਿਹੜੀ ਹੈ ਉਹ ਰਾਘਵ ਚੱਡੇ ਅਤੇ ਹਰਪਾਲ ਸਿੰਘ ਚੀਮੇ ਨੇ ਬਣਾਈ ਹੈ। ਭਗਵੰਤ ਮਾਨ ਦਾ ਸਾਨੂੰ ਅਜੇ ਪਤਾ ਨਹੀਂ ਪੂਰਾ, ਬਟ ਇਹ ਦੋ ਬੰਦੇ ਤਾਂ ਹੈ ਹੀ ਨੇ, ਅਤੇ ਰਾਘਵ ਚੱਡੇ ਵੱਲ ਅਗਲਾ ਕੁਝ ਨਾ ਕੁਝ। ਵੇਖੋ ਇਸ ਗੱਲ ਦੀਆਂ ਸਾਰੇ ਕੰਮ ਕੇਜਰੀਵਾਲ ਸਾਹਿਬ ਨੂੰ ਪਹਿਲਾਂ ਹੀ ਪਤਾ ਹੁੰਦਾ, ਇਸੇ ਗੱਲ ਕਾਰਨ ਉਹਨਾਂ ਕੋਲ ਮਹਿਕਮਾ ਆਪਣੇ ਕੋਲ ਰੱਖਿਆ। ਰਾਘਵ ਚੱਡੇ ਨੇ ਗਲਤ ਕੰਮ ਕੀਤਾ ਤਾਂ ਜ਼ਰੂਰ ਗ੍ਰਿਫਤਾਰੀ ਹੋਣੀ ਚਾਹੀਦੀ।